स्वागत करते हैं जी एक बार फिर तुहाडा सारिआं दा रेडियो हाँ जी 1674 AM। मैं गुरजोत सिंह सोढ़ी। वेला हो चुका है खबरां दा और खबरां दी सांझ तुहाडे नाल पाउण दे लई मेरे नाल गौतम कपिल ने साडे सिडनी स्टूडियो तो। सब तो पहला इन्हां नूं जी आया आखदे हैं जी और फिर देखते हैं कहड़ियां इन्हां दे कोल ने खबरां अंतरराष्ट्री ते भारतीय खबरां नाल दी नाल न्यू साउथ वेल्स आस्ट्रेलियन खबरां दी पावांगे तुहाडे नाल सांझ। पर पहला जी आया गौतम कपिल जी। आया गौतम। हाँ जी, बहुत शुक्रिया गुरजोत जी। रेडियो हाँ जी 1674 AM सुन रहे सारे श्रोतियों ने भी प्यार भरी सत श्रीकाल जी। मंगलवार के खबरनामे च सब तो पहला कौमांतरी खबर से पा लें जी झात। पहली खबर तंजानिया तो, जिथे पिछले कुछ दिन पहला तंजानिया दे विच एक तेल टैंकर के अंदर धमाका होया सी, जिसके नाल मरण वाले की गिनती अज के दिन वध के 97 के करीब दसी जा रही है। तंजानिया के मोरोगोरो दे विच ताज़ा रिपोर्ट मुताबक हुण तक 97 लोगों की मौत की पुष्टि की जा चुकी है। वैसे हादसा 10 दिन पहला वापरिया सी, जिक्र योग है कि इत्थे एक पेट्रोल टैंकर उलट गया सी, जिस दे विचों लीक हो रहे तेल नूं इकट्ठा करन दे लई लोक इत्थे इकट्ठा होए सन। अचानक उस दे विच अग लग गई ते घटना वाली थां ते 64 लोगों की मौत हो गई सी, 70 तों वधेरे जख्मी होए सन। गंभीर रूप विच जख्मी लोगों नूं हस्पताल भर्ती कराया गया सी। हालांकि उसे वेले प्रशासन ने कह दिता सी कि गंभीर रूप दे विच जख्मी लोगों की हालत काफ़ी खस्ता है, सो मरण वालियां दी गिनती वध सकदी सी। हाले भी 18 लोग जिंदगी ते मौत दे विचकार लड़ रहे ने। स्थानक सेहत बुलारे मुताबक ICU वार्ड दे विच इन्हां नूं रख्या गया, हालत दे उत्ते नजर रखी जा रही है। वैसे देश दे विच पिछले 3 दिनां तों सोग भी मनाया जा रहा सी जी। उधर अग लगन दी अगली खबर बांग्लादेश दी राजधानी ढाका तो, जिथे एक देर रात झुग्गियां वाली बस्ती च अग लगन नाल करीब 50,000 लोग बेघर हो गए। 15,000 झुग्गियां सड़के सुआह हो गई। झुग्गियां दे विच अग लगन की घटना मीरपुर के चलंतिका इलाके दे विच वापरी। अग लगन कारण ज्यादातर लोग झुलस गए। फिलहाल हाले तक कोई बड़ी जानी नुकसान की खबर नहीं आई है, पर माली नुकसान बहुत वड्डे पद्धर से होया। ज्यादातर लोग जख्मी ने, जिन्हां जिहड़े अग की लपेट के आए सन। फायर ब्रिगेड ने 6 घंटिया की सख्त मशक्कत तो बाद अग के उत्ते काबू पाया सी। फिलीपीन तो अगली खबर, जिथे पिछले 8 महीनों दौरान 188,000 तो भी वधेरे लोग जानलेवा बीमारी डेंगू दे नाल पीड़ित दसे जा रहे ने। स्थानक सेहत बुलारे ने यह स्पष्ट किया है कि हुण इस बीमारी नाल इत्थे 807 लोगों की मौत हो चुकी है। फिलीपीन दे सेहत विभाग ने मंगलवार की सवेर यह जानकारी दी ते कहा कि डेंगू की निगरान रिपोर्ट दे नाल इस साल 1 जनवरी तो 3 अगस्त विच डेंगू के कुल केसा की गिणती हुण तक 188,562 हुई है, जबकि पिछले साल के मुकाबले यह 2 गुना वधी है। पिछले साल इसे म्याद दे विच डेंगू दे 93,149 मामले सामने आए सन। इस जानलेवा बीमारी दी चपेट विच मरण वालियां दी गिनती दे विच भी इस साल इजाफा होया, जिथे पिछली बार 497 लोग इस बीमारी तो बाद दम तोड़ गए सन। इस साल इस तो दुगनी यानी कि 807 लोगों की मौत हुई दसी जा रही है। 5 तों 9 साल के ज्यादातर बच्चे इस दी चपेट दे विच आए ने। पीड़ित बच्चों की गिनती 43,047 दसी जा रही है, ते कुल बीमार लोगों का जो कि 23% बनते ने। उधर पाकिस्तान विच गिलगिट बाल्टिस्तान दे डायमर जिले दे विच एक सरकारी लड़कियां दे प्राइमरी स्कूल दे विच ऐतवार नूं रहस्यमई तरीके दे नाल अग लग गई। पुलिस ने सोमवार दे दिन इस घटना की जानकारी दित्ती सी, जिथे अग लगन दे कारणां दा स्पष्ट पता नहीं चल सकिया। उत्थे पुलिस अधिकारी ने एक ना दसे बिना दी शर्त दे उत्ते वी कहा कि कुछ स्थानक शरारती अंसरां वल्लों स्कूल दे फर्नीचर ते किताबां नूं वी अग लगा दित्ती। खबरां मुताबक इत्थे सिर्फ कुड़ियां ही पढ़दियां ने ते उहनां संस्थावां नूं एक एक करके इस खेत्र दे विच निशाना बनाया जा रहा है। मकना जिथे लड़कियां दे वल्लों तालीम हासिल कीती जांदी है। एक साल दे अंदर अजिहियां कई होर घटनावां वापरियां ने। डायमर जिले दे विच बदमाशां वल्लों 14 संस्थावां नूं हुण तक निशाना बनाया गया है। इन्हां 14 स्कूलां, इन्हां दे विचों ज्यादातर स्कूल शामिल सन, उस तों इलावा मदरसियां नूं वी निशाना बनाया गया। पुलिस अधिकारियों ने यह भी दस्सिया कि अग दे नाल शॉर्ट सर्कट जां किसी होर हादसे का हाले तक सुराग नहीं मिलिया, भावें कि धमाके लगाने दे कारणां दा हाले पता किया जा रहा है। उधर भारत बांग्लादेश विच आले विशेष दो पक्षी संबंधां नूं मजबूती देने दे लई विदेश मंत्री एस जयशंकर सोमवार दे दिन बांग्लादेश पुजे, जिथे ढाका स्थित भारतीय हाई कमिश्नर ने ट्वीट किया कि नवी दिल्ली अते ढाका दे विचकार हजरत शाहजलाल अंतरराष्ट्री हवाई अड्डे ते पहुंचन ते विदेश मंत्री दा स्वागत उहनां दे बांग्लादेशी हमरुतबा AK अब्दुल मोमेन दी तरफ तों कीता गया सी। इस तों बाद बांग्लादेश भारत दा अहम सहयोगी ते उसदा गुआंढी पहला नीति दी मुख
ਇੱਕ ਧੁਰਾ ਬੰਦਾ ਹੈ। ਅਸਲ ਦੇ ਵਿੱਚ ਭਾਰਤ ਦੀ ਤਰਫ ਤੋਂ ਬੀਤੀ ਮੋਦੀ ਸਰਕਾਰ ਦੇ ਪਿਛਲੇ ਕਾਰਜਕਾਲ ਦੌਰਾਨ ਹੀ ਇਹ ਨੇਬਰ ਫਸਟ ਦੀ ਇੱਕ ਨੀਤੀ ਅਪਣਾਈ ਗਈ ਸੀ, ਜਿਸ ਤਹਿਤ ਬਾਂਗਲਾਦੇਸ਼, ਮੌਰੀਸ਼ੀਅਸ, ਸ਼੍ਰੀਲੰਕਾ, ਨੇਪਾਲ, ਭੂਟਾਨ ਜਿਹੇ ਕਈ ਮੁਲਕਾਂ ਨੂੰ ਤਰਜੀਹ ਦਿੱਤੀ ਗਈ ਸੀ ਜਿੱਥੇ ਵਪਾਰਕ ਸੰਬੰਧ ਇਹਨਾਂ ਦੇ ਨਾਲ ਸਥਾਪਿਤ ਕੀਤੇ ਜਾਣ। ਉੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਇਹ ਵੀ ਦੱਸਿਆ ਕਿ ਢਾਕਾ ਦੇ ਵਿੱਚ ਆਪਣੇ ਪ੍ਰਵਾਸ ਨੂੰ ਲੈ ਕੇ ਉਹ ਆਸ਼ਾਵਾਦੀ ਨੇ ਤੇ ਉਮੀਦ ਕਰਦੇ ਨੇ ਕਿ ਇਹ ਯਾਤਰਾ ਕਾਫੀ ਫਲਦਾਈ ਹੋਏਗੀ। ਦੋਹਾਂ ਮੁਲਕਾਂ ਦਰਮਿਆਨ ਇਹ ਇੱਕ ਮਹੀਨੇ ਦੇ ਅੰਦਰ ਦੂਸਰੀ ਉੱਚ ਪੱਧਰੀ ਵਾਰਤਾ ਚੱਲ ਰਹੀ ਹੈ। ਇਸ ਤੋਂ ਪਹਿਲਾਂ 7 ਤੇ 8 ਅਗਸਤ ਨੂੰ ਵੀ ਬਾਂਗਲਾਦੇਸ਼ ਦੇ ਗ੍ਰਹਿ ਮੰਤਰੀ ਅਸਦੁਜ਼ਮਾਨ ਖਾਨ ਦਿੱਲੀ ਦੇ ਪਹੁੰਚੇ ਸਨ, ਜਿੱਥੇ ਉਹਨਾਂ ਨੇ ਅਮਿਤ ਸ਼ਾਹ ਦੇ ਨਾਲ ਗੱਲਬਾਤ ਕੀਤੀ ਸੀ। ਇਧਰੋਂ ਪਾਕਿਸਤਾਨ ਦੀ ਖੁਫੀਆ ਏਜੰਸੀ ਇੰਟਰ ਸਰਵਿਸਿਜ਼ ਇੰਟੈਲੀਜੈਂਸ ਯਾਨੀ ਕਿ ISI ਦੇ ਏਜੰਟ ਨਾਲ 4 ਅੱਤਵਾਦੀ ਭਾਰਤ ਦੇ ਵਿੱਚ ਦਾਖਲ ਹੋਣ ਦੀ ਸੂਚਨਾਵਾਂ ਭਾਰਤੀ ਮੀਡੀਆ ਦੇ ਹਵਾਲੇ ਰਾਹੀਂ ਨਸ਼ਰ ਕੀਤੀਆਂ ਜਾ ਰਹੀਆਂ ਨੇ। ਸੂਚਨਾ ਮਿਲਦੇ ਸਾਰ ਰਾਜਸਥਾਨ ਤੇ ਗੁਜਰਾਤ ਬਾਰਡਰ ਸਣੇ ਪੂਰੇ ਦੇਸ਼ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ। ਦੱਸਿਆ ਵੀ ਗਿਆ ਕਿ ਇਹ ਲੋਕ ਅਫਗਾਨਿਸਤਾਨੀ ਪਾਸਪੋਰਟ ਜ਼ਰੀਏ ਭਾਰਤ ਦੇ ਵਿੱਚ ਦਾਖਲ ਹੋਏ ਨੇ। ਸਿਰੋਹ ਰਾਜਸਥਾਨ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਉਹਨਾਂ ਮੁਤਾਬਕ 4 ਲੋਕਾਂ ਦਾ ਸਮੂਹ ਤੇ ਸਣੇ ਇੱਕ ISI ਏਜੰਟ ਵੀ ਮੁਲਕ ਦੇ ਵਿੱਚ ਦਾਖਲ ਹੋ ਚੁੱਕਿਆ, ਕਿਸੇ ਅੱਤਵਾਦੀ ਘਟਨਾ ਨੂੰ ਅੰਜਾਮ ਦੇ ਸਕਦੇ ਨੇ। ਇਸ ਸੰਬੰਧੀ ਇੱਕ ਚਿੱਠੀ ਹੈ ਜਿਹੜੀ ਉਹ ਪੂਰੇ ਸੂਬੇ ਦੇ ਅਲੱਗ ਅਲੱਗ ਜ਼ਿਲ੍ਹਾ ਪੁਲਿਸ ਸਟੇਸ਼ਨਾਂ ਮੁਖੀਆਂ ਨੂੰ ਭੇਜ ਦਿੱਤੀ ਗਈ ਹੈ। ਚਿੱਠੀ ਮਿਲਦਿਆਂ ਸਾਰ ਹੀ ਪੁਲਿਸ ਨੇ ਸੁਰੱਖਿਆ ਏਜੰਸੀਆਂ ਤੇ ਹਾਈ ਅਲਰਟ ਕਰ ਦਿੱਤਾ। ਭੀੜ ਭਾੜ ਵਾਲੇ ਇਲਾਕਿਆਂ, ਹੋਟਲਾਂ, ਢਾਬਿਆਂ, ਰੇਲਵੇ ਸਟੇਸ਼ਨਾਂ ਤੇ ਬੱਸ ਅੱਡਿਆਂ ਦੇ ਵਿੱਚ ਚੈਕਿੰਗ ਵਧਾ ਦਿੱਤੀ ਗਈ ਹੈ। ਭਾਰਤ ਦੇ ਪੁਲਾੜ ਖੋਜ ਏਜੰਸੀ ਇਸਰੋ ਦੀ ਤਰਫ ਤੋਂ ਨਵਾਂ ਮਾਰਕਾ ਮੰਨ ਲਿਆ ਗਿਆ। ਇਸ ਸਾਲ ਦੀ ਇਤਿਹਾਸਕ ਜਿੱਤ ਜਿਸਨੂੰ ਕਿਹਾ ਜਾ ਰਿਹਾ ਸੀ ਚੰਦਰਯਾਨ 2, ਹੁਣ ਚੰਨ ਦੀ ਸੈੱਲ ਦੇ ਵਿੱਚ ਐਂਟਰੀ ਕਰ ਗਿਆ। ਚੰਦਰਯਾਨ ਨੇ ਅੱਜ ਸਵੇਰੇ 9:30 ਦੇ ਕਰੀਬ ਭਾਰਤੀ ਸਮੇਂ ਦੇ ਮੁਤਾਬਕ ਚੰਨ ਦੇ ਲਾਂਚਰ ਆਰਬਿਟ ਦੇ ਵਿੱਚ ਐਂਟਰੀ ਕੀਤੀ। ਚੰਦਰਯਾਨ 2 ਚੰਨ ਦੀ ਸਤਹ ਦੇ ਉੱਤੇ 7 ਸਪਤੰਬਰ ਨੂੰ ਉਤਰੇਗਾ। ਇਸ ਗੱਲ ਦੀ ਜਾਣਕਾਰੀ ਵੀ ਇਸਰੋ ਦੀ ਤਰਫ ਤੋਂ ਦਿੱਤੀ ਗਈ ਹੈ। ਵੈਸੇ ਇਸ ਨੂੰ 3 ਹਿੱਸਿਆਂ ਦੇ ਵਿੱਚ ਪਹਿਲਾਂ ਚੰਨ ਦੇ ਸੈੱਲ ਦੇ ਵਿੱਚ ਭੇਜਿਆ ਗਿਆ ਸੀ। ਪਹਿਲਾ ਸੈੱਲ ਆਰਟੀਬੋਜ, ਦੂਸਰਾ ਲੈਂਡਰ ਤੇ ਤੀਸਰਾ ਹਿੱਸਾ ਰੋਵਰ ਹੈ ਜੋ ਚੰਨ ਦੀ ਸਤਹ ਦੇ ਉੱਤੇ ਘੁੰਮੇਗਾ ਤੇ ਜਾਣਕਾਰੀਆਂ ਭਾਰਤ ਦੀ ਖੋਜ ਏਜੰਸੀ ਦੇ ਨਾਲ ਸਾਂਝੀਆਂ ਕਰੇਗਾ। ਵੈਸੇ ਚੰਦਰਯਾਨ 2 ਮਿਸ਼ਨ ਆਪਣੇ ਨਾਲ ਭਾਰਤ ਦੇ 13 ਪੈਲੋਡ ਤੇ ਅਮਰੀਕੀ ਪੁਲਾੜ ਏਜੰਸੀ ਨਾਸਾ ਦਾ 1 ਉਪਕਰਨ ਲੈ ਕੇ ਗਿਆ ਸੀ। 13 ਭਾਰਤੀ ਪੈਲੋਡ ਦੇ ਵਿੱਚੋਂ ਆਰਬਿਟ ਦੇ ਉੱਤੇ 8, ਲੈਂਡਰ ਤੇ 3 ਅਤੇ ਰੋਵਰ ਤੱਟ ਦੇ ਉੱਤੇ ਭਾਰਤ ਦਾ 1 ਤੇ ਨਾਸਾ ਦਾ 1 ਪੈਸਿਵ ਐਕਸਪੈਰੀਮੈਂਟ ਹੋਣ ਜਾ ਰਿਹਾ। ਇਸ ਮਿਸ਼ਨ ਦੇ ਵਿੱਚ ਸੈਟੇਲਾਈਟ ਦਾ ਕੁੱਲ ਵਜ਼ਨ 3.8 ਟਨ ਸੀ। ਇਸ ਦੌਰਾਨ ਤਿੰਨੇ ਮੋਡਿਊਲ ਆਰਬਿਟ, ਲੈਂਡਰ ਤੇ ਰੋਵਰ ਜਿਹੜੇ ਸਨ ਉਹ ਚੰਨ ਦੀ ਸਤਹ ਤੇ ਪੁੱਜਣ ਦੇ ਲਈ 48 ਘੰਟੇ ਦਾ ਸਮਾਂ ਹੋਰ ਲੈਣਗੇ। ਇੱਧਰ ਕੇਂਦਰੀ ਗ੍ਰਹਿ ਮੰਤਰਾਲੇ ਨੇ ਸਾਰੇ ਨੀਮ ਫੌਜੀ ਬਲਾਂ ਦੇ ਸਾਰੇ ਰੈਂਕ ਦੇ ਕਰਮਚਾਰੀਆਂ ਦੇ ਲਈ ਰਿਟਾਇਰਮੈਂਟ ਦੀ ਉਮਰ 60 ਸਾਲ ਤੈਅ ਕਰ ਦਿੱਤੀ ਹੈ। ਇਹ ਆਦੇਸ਼ ਤਤਕਾਲ ਪ੍ਰਭਾਵ ਦੇ ਨਾਲ ਕੇਂਦਰੀ ਰਿਜ਼ਰਵ ਪੁਲਿਸ ਬਲ ਯਾਨੀ ਕਿ CRPF, ਸੀਮਾ ਸੁਰੱਖਿਆ ਬਲ ਯਾਨੀ ਕਿ BSF ਅਤੇ ਹਥਿਆਰਬੰਦ ਸਰਹੱਦ ਬਲ ਯਾਨੀ ਕਿ SSB, ਕੇਂਦਰੀ ਉਦਯੋਗ ਸੁਰੱਖਿਆ ਬਲ CISF ਤੇ ਅਸਮ ਰਾਈਫਲ ਦੇ ਵਿੱਚ ਲਾਗੂ ਹੋਏਗਾ। ਗ੍ਰਹਿ ਮੰਤਰਾਲੇ ਦਾ ਇਹ ਆਦੇਸ਼ ਦਿੱਲੀ ਹਾਈਕੋਰਟ ਦੇ ਜਨਵਰੀ ਦੇ ਵਿੱਚ ਦਿੱਤੇ ਗਏ ਫੈਸਲੇ ਤੋਂ ਬਾਅਦ ਆਇਆ ਹੈ। ਹਾਈਕੋਰਟ ਨੇ ਕੇਂਦਰ ਸਰਕਾਰ ਨੂੰ ਕਿਹਾ ਸੀ ਕਿ ਸਾਰੇ ਰੈਂਕ ਦੇ ਲਈ 1 ਰਿਟਾਇਰਮੈਂਟ ਦੀ ਉਮਰ ਤੈਅ ਹੋਣੀ ਚਾਹੀਦੀ ਹੈ। ਹੁਣ ਤੱਕ ਕਈ ਰੈਂਕ ਦੇ ਅਧਿਕਾਰੀਆਂ ਦੀ ਰਿਟਾਇਰਮੈਂਟ ਦੀ ਉਮਰ 57 ਸਾਲ ਸੀ ਤੇ ਕਈਆਂ ਦੀ 60, ਤੇ ਹੁਣ ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਨਾਲ ਇੱਕ ਮਤ ਜਿਹੜੀ ਸੇਵਾ ਮੁਕਤੀ ਦੀ ਉਮਰ ਹੈ ਉਸ ਨੂੰ 60 ਸਾਲ ਤੈਅ ਕਰ ਦਿੱਤਾ ਗਿਆ। ਮੌਜੂਦਾ ਸਮੇਂ ਚ ਨੀਮ ਫੌਜੀ ਬਲਾਂ ਦੇ ਵਿੱਚ ਭਾਰਤ ਤਿੱਬਤ ਸਰਹੱਦ ਪੁਲਿਸ, ਸਰਹੱਦ ਸੁਰੱਖਿਆ ਪੁਲਿਸ, ਕੇਂਦਰੀ ਰਿਜ਼ਰਵ ਪੁਲਿਸ ਫੋਰਸ ਦੇ ਰਿਟਾਇਰਮੈਂਟ ਉਮਰ 2 ਸ਼੍ਰੇਣੀਆਂ ਦੇ ਵਿੱਚ ਵੰਡੀ ਗਈ ਸੀ। DIG ਤੇ ਇਸ ਤੋਂ ਉੱਪਰ ਦੇ ਰੈਂਕ ਦੇ ਅਧਿਕਾਰੀ 60 ਸਾਲ ਦੀ ਉਮਰ ਚ ਰਿਟਾਇਰ ਹੁੰਦੇ ਸਨ ਤੇ ਕਮਾਂਡੈਂਟ ਤੇ ਉਸ ਤੋਂ ਹੇਠਲੇ ਰੈਂਕ ਦੇ ਅਧਿਕਾਰੀਆਂ ਦੀ ਉਮਰ 57 ਸਾਲ ਤੈਅ ਸੀ। ਉਧਰ ਪੰਜਾਬ ਦੇ ਨਾਲ ਜੁੜੀਆਂ ਖਬਰਾਂ ਦੀ ਵੀ ਗੱਲ ਕਰ ਲਈਏ। ਪੰਜਾਬ ਦੇ ਵਿੱਚ ਹਾਲੇ ਹੋਰ ਹੜ੍ਹ ਆਣਗੇ, ਇਸ ਤਰ੍ਹਾਂ ਦਾ ਦਾਅਵਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਤਰਫ ਤੋਂ ਕੀਤਾ ਗਿਆ। ਡੈਮ ਦੇ ਵਿੱਚੋਂ 19,000 ਕਿਊਸਿਕ ਪਾਣੀ ਜਿਹੜਾ ਹੋਰ ਛੱਡਿਆ ਜਾਏਗਾ। ਡੈਮ ਦਾ ਜਲ ਪੱਧਰ 1,681 ਫੁੱਟ ਦੇ ਉੱਤੇ ਹੈ, ਜਦਕਿ ਇਸ ਨੂੰ 1,680 ਫੁੱਟ ਦੇ ਉੱਤੇ ਹੋਣਾ ਚਾਹੀਦਾ ਹੈ। ਮੌਸਮ ਵਿਭਾਗ ਨੇ ਹਿਮਾਚਲ ਪ੍ਰਦੇਸ਼ ਤੇ ਤਿੱਬਤ ਦੇ ਖੇਤਰ ਦੇ ਵਿੱਚ ਹਾਲੇ ਹੋਰ ਮੀਂਹ ਦੀ ਸੰਭਾਵਨਾ ਜਤਾਈ ਹੈ, ਲਿਹਾਜ਼ਾ ਡੈਮ ਤੋਂ ਪਾਣੀ ਛੱਡਿਆ ਜਾਣਾ ਲਾਜ਼ਮੀ ਮੰਨਿਆ ਜਾ ਰਿਹਾ। ਇਸ ਤੋਂ ਪਹਿਲਾਂ 16 ਅਗਸਤ ਨੂੰ ਵੀ ਡੈਮ ਚੋਂ ਪਾਣੀ ਛੱਡਿਆ ਗਿਆ ਸੀ। ਪੰਜਾਬ ਦੇ ਕਈ ਹੇਠਲੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਭਰ ਗਿਆ ਸੀ। ਬੀਤੀ ਕੱਲ ਵੀ ਅਸੀਂ ਖਬਰਾਂ ਦੇ ਵਿੱਚ ਇਹ ਸਾਂਝ ਪਾਈ ਸੀ ਕਿ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪਿੰਡਾਂ ਨੂੰ ਖਾਲੀ ਕਰਾਇਆ ਗਿਆ ਸੀ। 481 ਪਿੰਡਾਂ ਦੀ ਰਿਪੋਰਟ ਜਿਹੜੀ ਹੈ ਪੰਜਾਬ ਸਰਕਾਰ ਦੇ ਤਰਫ ਤੋਂ ਦਿੱਤੀ ਗਈ ਸੀ। BBMB ਦੀ ਤਰਫ ਤੋਂ ਇਹ ਕਿਹਾ ਗਿਆ ਕਿ ਭਾਖੜਾ ਡੈਮ ਵਿੱਚ ਪਾਣੀ ਦੀ ਸਥਿਤੀ ਦੇ ਉੱਤੇ ਨਿਰੰਤਰ ਨਜ਼ਰ ਰੱਖੀ ਜਾ ਰਹੀ ਹੈ। ਇਸ ਦੇ ਨਾਲ ਹੀ ਡਾਊਨ ਸਟ੍ਰੀਮ ਦੇ ਵਿੱਚ ਸਲਿਪਵੇ ਤੋਂ ਘੱਟ ਪਾਣੀ ਛੱਡਿਆ ਜਾ ਰਿਹਾ ਹੈ। ਉਧਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸੂਬੇ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਹੈ ਤੇ ਨਾਲ ਹੀ ਕਿਹਾ
ਕਿ 100 ਕਰੋੜ ਰੁਪਏ ਦੀ ਰਾਹਤ ਰਾਸ਼ੀ ਸੂਬਾ ਸਰਕਾਰ ਦੀ ਤਰਫ ਤੋਂ ਦਿੱਤੀ ਜਾਏਗੀ। ਕੈਪਟਨ ਇਹ ਐਲਾਨ ਅੱਜ ਰੋਪੜ ਜ਼ਿਲ੍ਹੇ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਕੀਤਾ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਦੌਰਾਨ ਬਰਬਾਦ ਹੋਈ ਜਿਹੜੀ ਫਸਲ ਹੈ ਉਸਦੀ ਵੀ ਗਿਰਦਾਵਰੀ ਕਰਵਾਈ ਜਾਏਗੀ। IIT ਰੋਪੜ ਦੇ ਵਿਦਿਆਰਥੀਆਂ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ। ਚੰਡੀਗੜ੍ਹ ਦੇ ਵਿੱਚ ਸੁਰੱਖਿਅਤ ਥਾਂ ਤੇ ਉਹਨਾਂ ਨੂੰ ਭੇਜਣ ਦਾ ਤੇ ਬੰਦੋਬਸਤ ਕਰਨ ਦਾ ਹੁਕਮ ਵੀ ਦਿੱਤਾ। ਇਸ ਦੌਰਾਨ ਇਹ ਦੱਸ ਦਈਏ ਕਿ ਬੀਤੇ 72 ਘੰਟਿਆਂ ਦੌਰਾਨ ਪੰਜਾਬ ਹਿਮਾਚਲ ਪ੍ਰਦੇਸ਼ ਦੇ ਵਿੱਚ ਪਏ ਤੇਜ਼ ਬਾਰਿਸ਼ ਦੇ ਚੱਲਦਿਆਂ ਦਰਿਆਵਾਂ ਦੇ ਪਾਣੀ ਦਾ ਪੱਧਰ ਖਤਰਨਾਕ ਪੱਧਰ ਤੇ ਪੁੱਜ ਗਿਆ ਸੀ। ਮੀਂਹ ਥੰਮਣ ਤੋਂ ਬਾਅਦ ਭਾਖੜਾ ਡੈਮ ਦੇ ਵਿੱਚ ਪਾਣੀ ਹਾਲੇ ਵੀ 1681 ਫੁੱਟ ਦੇ ਉੱਤੇ ਹੈ। ਵੈਸੇ ਸਹਾਇਕ ਨਹਿਰਾਂ ਜਿਵੇਂ ਕਿ ਸਵਾ ਨਦੀ ਦੇ ਵਿੱਚ 90,000 ਕਿਊਸਿਕ ਪਾਣੀ ਛੱਡਿਆ ਗਿਆ, ਸਿਰਸਾ ਨਦੀ ਚ 60,000, ਬੁਦਕੀ ਨਦੀ ਦੇ ਵਿੱਚ 20,000 ਕਿਊਸਿਕ ਪਾਣੀ ਛੱਡਿਆ ਗਿਆ। ਇਸ ਦੇ ਨਾਲ ਹੀ ਰੋਪੜ ਜ਼ਿਲ੍ਹੇ ਦੇ ਘੱਟੋ ਘੱਟ 45 ਪਿੰਡ ਹੜ੍ਹ ਦੀ ਲਪੇਟ ਦੇ ਵਿੱਚ ਆ ਗਏ ਸਨ। ਉਧਰ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਵੱਲੋਂ ਅੱਜ 20 ਅਗਸਤ ਦੇ ਦਿਨ ਆਯੁਸ਼ਮਾਨ ਭਾਰਤ ਸਰਬੱਤ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਜਾਏਗੀ। ਇਸ ਸੰਬੰਧੀ ਜਾਣਕਾਰੀ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਬੁਲਾਰੇ ਦੀ ਤਰਫ ਤੋਂ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਇਸ ਸੰਬੰਧੀ ਇੱਕ ਰਾਜ ਪੱਧਰੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਕਿਸਾਨ ਵਿਕਾਸ ਚੈਂਬਰ ਏਅਰਪੋਰਟ ਚੌਂਕ ਤੇ ਬਲਾਕ ਸੀ ਗਮਾਡਾ ਐਰੋ ਸਿਟੀ ਮੋਹਾਲੀ ਦੇ ਵਿੱਚ ਇਹ ਹੋ ਰਿਹਾ ਹੈ, ਜਿਸ ਕਾਰਨ ਮੁੱਖ ਮੰਤਰੀ ਦੀ ਤਰਫ ਤੋਂ ਇਹ ਯੋਜਨਾ ਦੀ ਸ਼ੁਰੂਆਤ ਕੀਤੀ ਜਾਏਗੀ। ਵੈਸੇ ਇਹ ਵੀ ਦੱਸਿਆ ਗਿਆ ਹੈ ਕਿ ਯੋਜਨਾ ਦੇ ਘੇਰੇ ਦੇ ਵਿੱਚ 43.8 ਲੱਖ ਪਰਿਵਾਰਾਂ ਨੂੰ ਲਿਆ ਗਿਆ, ਜੋ ਕਿ ਸੂਬੇ ਦੀ ਕੁੱਲ ਆਬਾਦੀ ਦਾ 70% ਬਣਦੇ ਨੇ। ਸਿਹਤ ਮੰਤਰੀ ਮੁਤਾਬਕ ਪੰਜੀਕ੍ਰਿਤ ਪਰਿਵਾਰਾਂ ਨੂੰ ਸਾਲਾਨਾ 5 ਲੱਖ ਰੁਪਏ ਤੱਕ ਦੀ ਨਗਦੀ ਰਹਿਤ ਸਿਹਤ ਬੀਮੇ ਦੀ ਸਹੂਲਤ ਮਿਲੇਗੀ। ਇੱਧਰ ਆਖਰੀ ਖਬਰ ਦੀ ਜੇ ਗੱਲ ਕਰ ਲਈਏ ਜੀ ਤਾਂ ਪੰਜਾਬ ਦੇ ਵਿੱਚ ਬੱਸਾਂ ਦੇ ਕਿਰਾਏ ਦੇ ਅੰਦਰ ਵਾਧਾ ਕੀਤਾ ਗਿਆ। ਪੰਜਾਬ ਸਰਕਾਰ ਨੇ ਬੱਸਾਂ ਦੇ ਕਿਰਾਏ ਦੇ ਵਿੱਚ ਚੁੱਪ ਚਾਪ ਇੱਕ ਵਾਧਾ ਕੀਤਾ ਹੈ ਤੇ ਇਸ ਨਿਰਣੇ ਬਾਰੇ ਇੱਕ ਨੋਟੀਫਿਕੇਸ਼ਨ ਹੈ ਜਿਹੜਾ ਉਹ 20 ਅਗਸਤ ਦੇ ਦਿਨ ਤੋਂ ਹੀ ਲਾਗੂ ਕੀਤਾ ਗਿਆ। ਸਾਧਾਰਨ ਬੱਸਾਂ ਦੇ ਕਿਰਾਏ 'ਚ 2 ਪੈਸੇ ਪ੍ਰਤੀ ਕਿਲੋਮੀਟਰ ਵਾਧਾ ਕੀਤਾ ਗਿਆ। ਟਰਾਂਸਪੋਰਟ ਮਹਿਕਮੇ ਦੀ ਤਰਫ ਤੋਂ ਇਹ ਵੀ ਕਿਹਾ ਗਿਆ ਕਿ ਬੀਤੇ ਦਿਨਾਂ ਦੌਰਾਨ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਹੋਏ ਵਾਧੇ ਕਾਰਨ ਇਹ ਕਾਫੀ ਦੇਰ ਤੋਂ ਬਕਾਇਆ ਸੀ, ਜਿਸ ਦੇ ਚੱਲਦਿਆਂ ਇਹ ਇੱਕ ਵਾਰ ਤਾਂ ਕਰਨਾ ਹੀ ਪੈਣਾ ਸੀ। ਜੀ ਗੁਰਜੋ ਜੀ, ਕਿਰਾਏ ਦੇ ਵਿੱਚ ਵਾਧਾ, ਬਿਲਕੁਲ ਜੀ, ਸਰਕਾਰਾਂ ਕੀ ਕਹਿ ਸਕਦੀਆਂ ਨੇ, ਕਰਨਾ ਹੀ ਪੈਂਦਾ। ਪਰ ਜੇ ਆਪਾਂ ਪ੍ਰਧਾਨ ਮੰਤਰੀ ਸਕੌਟ ਮੋਰਿਸਨ ਦੀ ਗੱਲ ਕਰੀਏ, ਆਸਟ੍ਰੇਲੀਆਈ ਪਹਿਲੀ ਖਬਰ ਦੇ ਹਿਸਾਬ ਦੇ ਨਾਲ ਚੱਲਦੇ ਹਾਂ, ਤਾਂ ਉਹਨਾਂ ਦਾ ਕਹਿਣਾ ਹੈ ਕਿ ਚੀਨ ਅਤੇ ਅਮਰੀਕਾ ਇਹਨਾਂ ਦਾ ਜੋ ਆਪਸੀ ਵਪਾਰਕ ਲੜਾਈ ਚੱਲ ਰਹੀ ਹੈ ਇਹ ਚੱਲਦੀ ਰਹੇਗੀ ਅਤੇ ਸਾਨੂੰ ਹੁਣ ਇਸ ਦੀ ਆਦਤ ਪਾ ਲੈਣੀ ਚਾਹੀਦੀ ਹੈ, ਭਾਵੇਂ ਕਿ ਜੋ ਵੀ ਸਾਡੀ ਆਰਥਿਕਤਾ ਦੇ ਵਿੱਚ ਇਹਨਾਂ ਨੂੰ ਲੈ ਕੇ ਉਤਾਰ ਚੜਾਅ ਹੋਣਗੇ, ਸਾਨੂੰ ਉਹਦੇ ਲਈ ਤਿਆਰ ਬਾਰ ਤਿਆਰ ਰਹਿਣਾ ਚਾਹੀਦਾ, ਇਹ ਸ਼ਾਇਦ ਕਦੀ ਵੀ ਠੀਕ ਨਾ ਹੋਵੇ। ਸੋ ਇਸ ਕਰਕੇ ਆਪਾਂ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਨੀਤੀਆਂ ਨੇ ਉਹਨਾਂ ਨੂੰ ਇਸ ਹਿਸਾਬ ਦੇ ਨਾਲ ਘੜੀਏ। ਹਾਲਾਂਕਿ ਜੇ ਆਪਾਂ ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਵਿਰੋਧੀ ਧਿਰ ਦੇ ਜਿਹੜੇ ਸ਼ੈਡ ਪਰਛਾਵਾਂ ਖਜ਼ਾਨਾ ਮੰਤਰੀ ਨੇ ਉਹਨਾਂ ਨੇ ਜ਼ਰੂਰ ਆਪਣਾ ਪਰਛਾਵਾਂ ਪਾਉਂਦਿਆਂ ਗੱਲ ਆਖੀ ਹੈ ਕਿ ਸਰਕਾਰ ਆਪਣਾ ਪੱਲਾ ਨਹੀਂ ਝਾੜ ਸਕਦੀ, ਜਿਹੜੀਆਂ ਨੀਤੀਆਂ ਨੇ ਉਹ ਤਾਂ ਆਸਟ੍ਰੇਲੀਆ ਦੇ ਵਿੱਚ ਬਣਦੀਆਂ ਨੇ, ਤੁਸੀਂ ਬਿਲਕੁਲ ਨਹੀਂ ਕਹਿ ਸਕਦੇ ਕਿ ਸਾਡੀ ਆਰਥਿਕਤਾ ਜਿਹੜੀ ਹੈ ਇਹਨਾਂ ਦੋਹਾਂ ਦੇਸ਼ਾਂ ਦੇ ਉੱਤੇ ਹੀ ਨਿਰਭਰ ਕਰਦੀ ਹੈ। ਕਰਦੀ ਜਾਂ ਨਹੀਂ ਕਰਦੀ, ਵੈਸੇ ਸਾਡੇ ਦੋਸਤ ਭਲੀ ਭਾਂਤੀ ਜਾਣਦੇ ਨੇ। ਇੱਥੇ ਜੇ ਆਪਾਂ ਵਿਕਟੋਰੀਆ ਦੀਆਂ ਕੁਝ ਖਬਰਾਂ ਦੀ ਗੱਲ ਕਰੀਏ ਤੇ ਅੱਜ ਦੇ ਦਿਨ ਬੈਲਾਰਟ ਦੇ ਵਿੱਚ, ਬੈਲਾਰਟ ਭਾਵ ਉੱਤਰੀ ਦੇ ਵਿੱਚ ਪੈਂਦੇ ਵੋਂਦਰੀ ਇਲਾਕੇ ਦੇ ਵਿੱਚ ਇੱਕ ਬੈਂਕ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਇਸ ਲੁੱਟਖੋਹ ਨੂੰ ਜਿਹੜਾ ਅਸਫਲ ਕਰ ਦਿੱਤਾ, ਉੱਥੇ ਕੁਝ ਲੋਕ ਮੌਜੂਦ ਸਨ, ਉਹਨਾਂ ਨੇ ਭੱਜ ਕੇ ਇਸ ਲਟੇਰੇ ਨੂੰ ਜਿਹੜਾ ਜਾ ਫੜਿਆ ਅਤੇ ਜਿਸ ਨੂੰ ਆਪਾਂ ਸਿਟੀਜ਼ਨ ਅਰੈਸਟ ਆਖਦੇ ਹਾਂ ਉਹ ਇਸ ਦਾ ਕਰਕੇ ਅਤੇ ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਇਸ ਨੂੰ ਕਰ ਦਿੱਤਾ ਗਿਆ। ਵੈਸੇ ਇਹ ਲਟੇਰਾ ਵੀ ਬਹੁਤ ਸ਼ੈਤਾਨ ਸੀ ਜਿਹੜਾ 9:45 ਦੇ ਉੱਤੇ ਸਵੇਰੇ ਕਾਮਨਵੈਲਥ ਬੈਂਕ ਵਿੰਦਿਓਰੀ ਵਿਖੇ ਜਾ ਪਹੁੰਚਿਆ। ਇਹਨੇ ਜਾ ਕੇ ਉੱਥੇ ਧਮਕੀ ਦਿੱਤੀ ਕਿ ਮੇਰੇ ਕੋਲ ਬੰਦੂਕ ਹੈ, ਚੱਲੇਗੀ ਬੰਦੂਕ, ਨਹੀਂ ਤਾਂ ਦਿਓ ਮੈਨੂੰ ਕੈਸ਼। ਕੈਸ਼ ਲੈ ਕੇ ਉੱਥੋਂ ਫਰਾਰ ਹੋਣ ਵਾਲਾ ਸੀ, ਪਰ ਜਿਹੜੇ ਨੇੜੇ ਤੇੜੇ ਲੋਕ ਖੜ੍ਹੇ ਸਨ ਉਹਨਾਂ ਨੇ ਆਪਣੀ ਸੂਝਬੂਝ ਦਿਖਾਉਂਦੇ ਹੋਏ ਤਰੀਕੇ ਦੇ ਨਾਲ ਇਸ ਨੂੰ ਫੜ ਲਿਆ। ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਕਿਹਾ ਗਿਆ ਕਿ ਇਹ 46 ਸਾਲ ਦਾ ਵਿਅਕਤੀ ਬੈਲਾਰਤ ਦਾ ਹੀ ਰਹਿਣ ਵਾਲਾ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤਾਂ ਇਹ ਵੀ ਵਿਕਟੋਰੀਆ ਤੋਂ ਹੀ ਹੈ। ਵਿਕਟੋਰੀਆ ਦੇ ਵਿੱਚ ਬੈਲਗ੍ਰੇਵ ਦਾ ਇਹ ਏਰੀਆ ਪੈਂਦਾ। ਸੋ ਬੈਲਗ੍ਰੇਵ ਦੇ ਏਰੀਏ ਦੇ ਵਿੱਚ ਇੱਕ ਦਰਖਤ ਕਾਰ ਦੇ ਉੱਤੇ ਆਣ ਡਿੱਗਾ ਅਤੇ ਉਸ ਤੋਂ ਬਾਅਦ ਦੇ ਵਿੱਚ 10 ਸਾਲਾ ਲੜਕੀ ਜਿਹੜੀ ਇਸ ਕਾਰ ਦੇ ਵਿੱਚ ਫਸ ਗਈ। ਜ਼ਰੂਰ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਹਾਲਤ ਇਸ ਦੀ ਸਥਿਰ ਦੱਸੀ ਜਾਂਦੀ ਹੈ। ਸੋ ਚੜ੍ਹਦਾ ਪਾਸਾ ਪੈਂਦਾ ਜੀ ਪੂਰਬੀ ਪਾਸਾ ਮੈਲਬਨ ਦਾ, ਔਰ ਇਹ ਬੈਲਗ੍ਰੇਵ ਜਿਮ ਗਿਨ ਮਾਫੀ ਚਾਹੁੰਦਾ ਬੈਲਗ੍ਰੇਵ ਗੈਂਬਰੁੱਕ ਰੋਡ ਬੈਲਗ੍ਰੇਵ ਦੇ ਵਿੱਚ ਘਟਨਾ ਜਿਹੜੀ ਅੱਜ ਸਵੇਰੇ 9 ਵਜੇ ਦੇ ਨਾਲ ਵਾਪਰੀ। ਇਸ ਵਕਤ ਲੜਕੀ ਦੀ ਹਾਲਤ ਜਿਹੜੀ ਆ ਸਥਿਰ ਦੱਸੀ ਜਾ ਰਹੀ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤਾਂ ਅਗਲੀ ਖਬਰ ਜਿਹੜੀ ਆ ਇਹ ਇਸ ਵਕਤ
ਜਿਹੜੀ ਵਾਈਟ ਨਾਈਟ ਹੋਣ ਜਾ ਰਹੀ ਹੈ ਇਸ ਹਫ਼ਤੇ ਦੇ ਅਖੀਰ ਦੇ ਵਿੱਚ ਮੈਲਬਨ ਦੇ ਵਿੱਚ, ਉਸ ਦੇ ਨਾਲ ਜੁੜੀ ਹੋਈ ਹੈ। ਸੋ ਇੱਕ ਬੜਾ ਵੱਡਾ ਫੈਸਟੀਵਲ ਆ, ਭਾਵ ਸਾਰਾ ਜੱਗ ਮੰਗਾਉਂਦੀ ਹੈ, ਤੁਹਾਨੂੰ ਸ਼ਹਿਰ ਨਜ਼ਰ ਆਵੇਗਾ। ਨਾ ਸਿਰਫ ਇਕੱਲੀ ਵਾਈਟ ਨਾਈਟ ਬਲਕਿ ਕੁਝ ਆਖਰੀ ਮੈਚ ਵੀ ਨੇ, ਕਿਉਂਕਿ ਫਾਈਨਲ ਇਸ ਤੋਂ ਬਾਅਦ ਸ਼ੁਰੂ ਹੋ ਜਾਣੇ ਨੇ, ਉਸ ਤੋਂ ਪਹਿਲਾਂ ਇਹ ਆਖਰੀ ਰਾਊਂਡ ਦੇ ਮੈਚ ਨੇ ਫੁੱਟੀ ਦੇ, ਇਸ ਕਰਕੇ ਵੀ ਬਹੁਤ ਰਸ਼ ਰਹੇਗਾ। ਪਰ ਪੁਲਿਸ ਨੇ ਸਾਫ਼ ਤੌਰ ਦੇ ਉੱਤੇ ਸਾਰਿਆਂ ਨੂੰ ਇਹੀ ਗੱਲ ਕਹੀ ਹੈ ਕਿ ਅਗਰ ਕੋਈ ਵੀ ਗਲਤ ਕਾਰਵਾਈ ਕਰਨ ਦੇ ਮਨ ਦੇ ਨਾਲ ਆ ਰਹੇ ਹੋ ਤਾਂ ਇੱਕ ਸਟੀਲ ਦਾ ਰਿੰਗ ਜਿਹੜਾ ਆ ਅਸੀਂ ਸ਼ਹਿਰ ਦੇ ਇਰਦ ਗਿਰਦ ਬਣਾ ਦਿੱਤਾ, ਭੱਜਣ ਨਹੀਂ ਦੇਵਾਂਗੇ ਕਿਸੇ ਨੂੰ। ਸੋ ਪੁਲਿਸ ਨੇ ਸਾਫ਼ ਇਹ ਚੇਤਾਵਨੀ ਜਾਰੀ ਕੀਤੀ ਹੈ ਕਿ ਅਗਰ ਕੋਈ ਵੀ 3-5 ਹੁੰਦੀ ਹੈ ਤਾਂ ਤੁਹਾਡੀ ਗ੍ਰਿਫਤਾਰੀ ਲਾਜ਼ਮੀ ਕਰ ਦਿੱਤੀ ਜਾਵੇਗੀ। ਸੋ ਦੇਖਦੇ ਹਾਂ ਜੀ ਕੀ ਬਣਦਾ ਅਤੇ ਕੀ ਨਹੀਂ ਬਣਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਵੀਕਐਂਡ ਦੇ ਉੱਤੇ ਲੋਕ ਆ ਰਹੇ ਨੇ, ਨਾ ਸਿਰਫ ਮੈਲਬਨ ਤੋਂ ਜਾਂ ਵਿਕਟੋਰੀਆ ਤੋਂ ਬਲਕਿ ਦੂਰ ਦੁਰਾਡਿਓਂ ਲੋਕ ਇਸ ਵਾਈਟ ਨਾਈਟ ਦਾ ਨਜ਼ਾਰਾ ਲੁੱਟਣ ਦੇ ਲਈ ਆਉਂਦੇ ਨੇ। ਸੋ ਲਗਾਤਾਰ ਇਹ ਪੂਰੇ ਦਾ ਪੂਰਾ ਵੀਕਐਂਡ, ਪੂਰਾ ਫੈਸਟੀਵਲ ਚੱਲੇਗਾ। ਸੋ ਇਸਦਾ ਆਨੰਦ ਤੁਸੀਂ ਵੀ ਲੈ ਸਕਦੇ ਹੋ ਜੀ, ਵਧੇਰੇ ਜਾਣਕਾਰੀ ਤੁਸੀਂ ਵਟਸ ਔਨ ਇਨ ਮੈਲਬਨ 'ਤੇ ਜਾ ਕੇ ਲੈ ਸਕਦੇ ਹੋ ਜੀ। ਜੀ ਗੌਤਮ ਜੀ, ਇੱਧਰ NSW ਦੀਆਂ ਖਬਰਾਂ ਦੀ ਗੱਲ ਕਰ ਲਈਏ ਤਾਂ ਸਭ ਤੋਂ ਵੱਡੀ ਖਬਰ ਨਿਊ ਸਾਊਥ ਵੇਲਸ ਪਾਰਲੀਮੈਂਟ ਦੇ ਵਿੱਚ ਅੱਜ ਦੇ ਦਿਨ ਡਿਬੇਟ ਸ਼ੁਰੂ ਹੋਣੀ ਸੀ ਐਬੋਰਸ਼ਨ ਬਿੱਲ ਦੀ, ਪਰ ਸ਼ੁਰੂ ਹੁੰਦਿਆਂ ਹੀ ਮੁੱਕ ਗਈ। ਕਿੰਨੀ ਦੇਰ ਦੇ ਲਈ ਹਾਲੇ ਨਹੀਂ ਕਿਹਾ ਜਾ ਸਕਦਾ, ਪਾਰਲੀਮੈਂਟਰੀ ਕਮੇਟੀ ਵੱਲੋਂ ਕਿਸੇ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ, ਪਰ ਇੰਨਾ ਜ਼ਰੂਰ ਕਿਹਾ ਗਿਆ ਕਿ ਇਸ ਨੂੰ ਸਤੰਬਰ ਮਹੀਨੇ ਦੇ ਮੱਧ ਤੱਕ ਤਾਂ ਘੱਟੋ ਘੱਟ ਹੁਣ ਨਹੀਂ ਵਿਚਾਰਿਆ ਜਾ ਸਕਦਾ। ਖਾਸ ਗੱਲ ਇਹ ਹੈ ਕਿ ਪ੍ਰੀਮੀਅਰ ਗਲੈਡਿਸ ਬ੍ਰੈਜਿਕਲੀਅਨ ਜਿਹੜੇ ਕਿ ਇਸ ਮਤੇ ਦੇ ਉੱਤੇ ਹਾਲੇ ਤੱਕ ਨਾ ਤਾਂ ਖੁੱਲ ਕੇ ਆਪਣਾ ਮਤ ਜਿਹੜਾ ਹੈ ਸਪਸ਼ਟ ਕਰ ਸਕੇ ਨੇ, ਪਰ ਫਿਰ ਵੀ ਉਹਨਾਂ ਦੀ ਪਾਰਟੀ ਦੇ ਕੁਝ MPs ਦੀ ਤਰਫ ਤੋਂ ਇਸ ਦੀ ਵਿਰੋਧ ਤਾਂ ਅਪਰ ਹਾਊਸ ਦੇ ਵਿੱਚ ਕੀਤੀ ਗਈ। ਅੱਜ ਦੇ ਦਿਨ ਨਿਊ ਸਾਊਥ ਵੇਲਸ ਅਪਰ ਹਾਊਸ ਦੇ ਵਿੱਚ ਇਸ ਨੂੰ ਵਿਚਾਰਿਆ ਜਾਣਾ ਸੀ। ਇਸ ਦੌਰਾਨ ਡੋਮਿਨਿਕ ਪੈਰਾਟੇਟ ਜਿਹੜੇ ਕਿ ਲਿਬਰਲ ਪਾਰਟੀ ਦੇ ਫਰੰਟ ਬੈਂਚਰ ਨੇ, ਐਂਥਨੀ ਰੌਬਰਟਸ, ਡੇਵਿਡ ਇਲੀਅਟ, ਇਹਨਾਂ ਸਾਰਿਆਂ ਦੀ ਤਰਫ ਤੋਂ ਇਸ ਬਿੱਲ ਦੀ ਮੁਖਾਲਫਤ ਕੀਤੀ ਗਈ। 6 ਹੋਰ ਲਿਬਰਲ MPs ਨੇ ਰਲ ਕੇ ਇੱਕ ਕ੍ਰੋਸ ਪਾਰਟੀ ਕੋਲੀਗਸ ਦੇ ਨਾਲ ਰਲ ਕੇ ਇਸ ਬਿੱਲ ਦੀ ਵਿਰੋਧਤਾ ਕੀਤੀ ਤੇ ਕਿਹਾ ਕਿ ਇਸ ਬਿੱਲ ਦੇ ਨਾਲ ਸਰਕਾਰ ਕ੍ਰਾਈਸਿਸ ਦੇ ਵਿੱਚ, ਯਾਨੀ ਕਿ ਸਮੱਸਿਆ ਦੇ ਵਿੱਚ ਘਿਰ ਸਕਦੀ ਹੈ। ਸੋ ਫਿਲਹਾਲ ਉਹਨਾਂ ਨੂੰ ਨਹੀਂ ਲੱਗਦਾ ਕਿ ਇਸ ਬਿੱਲ ਦੇ ਉੱਤੇ ਕੋਈ ਚਰਚਾ ਕੀਤੀ ਜਾਵੇ। ਲਿਬਰਲ MP ਤਾਨੀਆ ਡੇਵਿਸ ਜਿਹੜੇ ਕਿ ਪਹਿਲਾਂ ਹੀ ਇਸ ਬਿੱਲ ਨੂੰ ਲੈ ਕੇ ਆਪਣਾ ਰੁੱਖ ਸਪਸ਼ਟ ਕਰ ਚੁੱਕੇ ਨੇ ਤੇ ਕਹਿ ਚੁੱਕੇ ਨੇ ਕਿ ਉਹਨਾਂ ਨੂੰ ਵਾਰ ਵਾਰ ਮਾਰੇ ਜਾਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਰਹੀਆਂ ਨੇ। ਉਹਨਾਂ ਨੇ ਵੀ ਕਿਹਾ ਕਿ ਸਰਕਾਰ ਇਸ ਕਰਕੇ ਇਸ ਬਿੱਲ ਦੇ ਵਿੱਚ ਪੰਗਾ ਨਹੀਂ ਲੈਣਾ ਚਾਹੁੰਦੀ, ਕਿਉਂਕਿ ਸਰਕਾਰ ਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਵਧੇਰੇ ਤਰ ਲੋਕ, ਜ਼ਿਆਦਾਤਰ ਲੋਕ ਨੇ ਜਿਹੜੇ ਉਹ ਇਸ ਬਿੱਲ ਦੀ ਵਿਰੋਧਤਾ ਦੇ ਵਿੱਚ ਖੜੇ ਨੇ। ਖੁਦ ਪ੍ਰੀਮੀਅਰ ਗਲੈਡਿਸ ਬ੍ਰੈਜਿਕਲੀਅਨ ਨੇ ਇੱਕ ਮਹਿਲਾ ਹੋਣ ਦੇ ਨਾਤੇ ਕਿਹਾ ਸੀ ਕਿ ਉਹ ਚਾਹੁੰਦੇ ਨੇ ਕਿ ਇਸ ਬਿੱਲ ਨੂੰ ਪਾਰਲੀਮੈਂਟ ਦੇ ਅਪਰ ਹਾਊਸ ਦੇ ਵਿੱਚ ਵੀ ਪਾਸ ਕਰਵਾਇਆ ਜਾਵੇ, ਪਰ ਨਾਲ ਹੀ ਉਹ ਇਹ ਵੀ ਚਾਹੁੰਦੇ ਨੇ ਕਿ ਡੀਕ੍ਰਿਮੀਨਲਾਈਜ਼ ਕਰਨ ਤੋਂ ਪਹਿਲਾਂ ਇਸ ਬਿੱਲ ਨੂੰ ਪੂਰੀ ਤਰ੍ਹਾਂ ਨਾਲ ਕ੍ਰਾਈਮ ਕੋਡ ਦੇ ਵਿੱਚੋਂ ਬਾਹਰ ਨਾ ਕੱਢਿਆ ਜਾਵੇ। ਖਾਸ ਤੌਰ ਤੇ ਜੈਂਡਰ ਸਿਲੈਕਸ਼ਨ ਜਿਹੇ ਮਤ ਜਿਹੜੇ ਸਨ ਉਹ ਇਸ ਬਿੱਲ ਦੇ ਵਿੱਚ ਰੱਖੇ ਜਾਣ। ਵੈਸੇ ਦੱਸ ਦਈਏ ਕਿ ਇਹ ਬਿੱਲ ਇੰਡੀਪੈਂਡੈਂਟ MP ਐਲੈਕਸ ਗ੍ਰੀਨਵਿਚ ਦੀ ਤਰਫ ਤੋਂ ਲਿਆਂਦਾ ਗਿਆ ਸੀ। ਰਿਪ੍ਰੋਡਕਟਿਵ ਹੈਲਥ ਕੇਅਰ ਰਿਫੋਰਮ ਬਿੱਲ 2019 ਦੇ ਨਾਂ ਨਾਲ ਇਸ ਨੂੰ ਲੋਅਰ ਹਾਊਸ ਦੇ ਵਿੱਚ ਪਿਛਲੇ ਮਹੀਨੇ ਹੀ 31 ਦੇ ਮੁਕਾਬਲੇ 59 ਵੋਟਾਂ ਦੇ ਨਾਲ ਪਾਸ ਵੀ ਕਰ ਦਿੱਤਾ ਗਿਆ ਸੀ। ਪਰ ਪ੍ਰਾਈਵੇਟ ਮੈਂਬਰ ਬਿੱਲ ਦੇ ਉੱਤੇ ਲਿਬਰਲ ਪਾਰਟੀ ਤੇ ਨੈਸ਼ਨਲ ਪਾਰਟੀ ਦੇ ਕੁਝ MPs ਦਾ ਇਹ ਕਹਿਣਾ ਹੈ ਕਿ ਇੱਕ ਆਜ਼ਾਦ MP ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੂੰ ਇਹ ਮਨਜ਼ੂਰ ਨਹੀਂ ਹੈ ਕਿ ਇਹ ਬਿੱਲ ਐਵੇਂ ਪਾਸ ਹੋ ਜਾਵੇ। ਬਹਿਰਾਲ ਅਗਲੀ ਖਬਰ ਦੀ ਗੱਲ ਕਰੀਏ ਤਾਂ ਨਿਊ ਸਾਊਥ ਵੇਲਸ ਦੀ ਨੈਸ਼ਨਲ ਪਾਰਟੀ ਦੀ ਤਰਫ ਤੋਂ ਇੱਕ ਫਾਰਮ ਟ੍ਰੈਸਪਾਸ ਬਿੱਲ, ਯਾਨੀ ਕਿ ਜੇਕਰ ਤੁਸੀਂ ਕਿਸਾਨਾਂ ਦੀ ਨਿੱਜੀ ਸੰਪਤੀ ਦੇ ਵਿੱਚੋਂ ਗੁਜ਼ਰਨਾ ਹੋਏਗਾ, ਉਹਨਾਂ ਦੀ ਜ਼ਮੀਨ ਦੇ ਵਿੱਚੋਂ ਗੁਜ਼ਰਨਾ ਹੋਏਗਾ, ਤਾਂ ਇਸ ਨੂੰ ਹੁਣ ਕਾਨੂੰਨੀ ਰੂਪ ਦੇ ਦਿੱਤਾ ਗਿਆ, ਗੈਰ ਕਾਨੂੰਨੀ ਹੋਏਗਾ। ਇਹ ਰਾਈਟ ਟੂ ਫਾਰਮ ਬਿੱਲ ਨੂੰ ਅੱਜ ਦੇ ਦਿਨ ਐਡਮ ਮਾਰਸ਼ਲ ਜਿਹੜੇ ਕਿ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਨੇ ਸੂਬਾਈ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਤੇ ਨਾਲ ਹੀ ਇਹ ਵੀ ਕਿਹਾ ਕਿ ਇਸ ਦੇ ਨਾਲ ਇਹ ਵੀ ਤੈਅ ਕਰਨਾ ਹੋਏਗਾ ਕਿ ਜਿਹੜੇ ਐਨੀਮਲ ਰਾਈਟਸ ਦੇ ਨਾਂ ਦੇ ਉੱਤੇ ਪ੍ਰਦਰਸ਼ਨਕਾਰੀ ਅਜਾਈ ਇਹਨਾਂ ਕਿਸਾਨਾਂ ਦੀ ਪ੍ਰਾਪਰਟੀ ਦੇ ਵਿੱਚ ਦਖਲ ਦੇ ਦਿੰਦੇ ਸਨ, ਉਹਨਾਂ ਨੂੰ ਵੀ ਇਹ ਇੱਕ ਤਰ੍ਹਾਂ ਦਾ ਸੰਕੇਤ ਹੈ। ਵੈਸੇ ਇਸ ਦੇ ਵਿੱਚ ਜਿਹੜੇ ਫਾਈਨਸ ਅਤੇ ਮੁਚਲਕੇ ਨੇ, ਉਸ ਤੋਂ ਇਲਾਵਾ ਸਜ਼ਾਵਾਂ ਦਾ ਵੀ ਜਿਹੜਾ ਇਸ ਦੇ ਵਿੱਚ ਪ੍ਰਸਤਾਵਿਤ ਕੀਤੀਆਂ ਗਈਆਂ ਨੇ, ਲਗਭਗ $5,500 ਦਾ ਫਾਈਨ ਅਤੇ 3 ਸਾਲ ਦੀ ਜੇਲ੍ਹ ਦੀ ਸਜ਼ਾ, ਜਾਂ ਫਿਰ ਦੋਵੇਂ ਹੋ ਸਕਦੇ ਨੇ। ਵੱਧ ਤੋਂ ਵੱਧ ਇਸ ਦੇ ਵਿੱਚ $22,000 ਤੱਕ ਦਾ ਜੁਰਮਾਨਾ ਅਤੇ 3 ਸਾਲ ਤੱਕ ਦੀ ਸਜ਼ਾ ਵੀ ਕੀਤੀ ਜਾ ਸਕਦੀ ਹੈ, ਜੇਕਰ ਤੁਹਾਨੂੰ ਦੋਸ਼ੀ ਪਾਇਆ ਜਾਂਦਾ ਕਿਸੇ ਕਿਸਾਨ ਦੀ ਜ਼ਮੀਨ ਦੇ ਵਿੱਚੋਂ ਐਵੇਂ ਗੁਜ਼ਰਦੇ ਹੋਏ। ਤੇ ਸੂਬਾ ਸਰਕਾਰ ਵੱਲੋਂ ਇਸ ਕਾਨੂੰਨ ਨੂੰ ਹੁਣ ਆਖਰੀ ਘੜ ਇਸ ਨੂੰ ਆਖਰੀ ਤੌਰ ਤੇ ਉੱਤੇ ਵੀ ਘੜ ਦਿੱਤਾ ਗਿਆ।
ਜੀ ਨਿਊ ਸਾਊਥ ਵੇਲਜ਼ ਦੇ ਖੇਤਰੀ ਇਲਾਕਿਆਂ ਚੋਂ ਲਗਾਤਾਰ ਮੁੱਕਦੀਆਂ ਜਾ ਰਹੀਆਂ ਨੌਕਰੀਆਂ ਦਾ ਠੀਕਰਾ ਅਸੈਂਸ਼ੀਅਲ ਐਨਰਜੀ ਨਾਂ ਦੀ ਪ੍ਰਾਈਵੇਟ ਬਿਜਲੀ ਵਿਤਰਕ ਕੰਪਨੀ ਦੇ ਸਿਰ ਫੋੜਿਆ ਜਾ ਰਿਹਾ ਸੀ ਸੂਬਾ ਸਰਕਾਰ ਵੱਲੋਂ ਦਖਲ ਦੇਣ ਤੋਂ ਬਾਅਦ। ਹੁਣ ਅਸੈਂਸ਼ੀਅਲ ਐਨਰਜੀ ਦੀ ਤਰਫ ਤੋਂ ਐਲਾਨ ਕੀਤਾ ਗਿਆ ਕਿ ਲਗਭਗ 180 ਦੇ ਕਰੀਬ ਰੀਜਨਲ ਇਲਾਕੇ ਦੀਆਂ ਨੌਕਰੀਆਂ ਨੂੰ ਹਾਲੇ ਹੋਲਡ ਦੇ ਉੱਤੇ ਰੱਖ ਲਿਆ ਜਾਏਗਾ, ਯਾਨੀ ਕਿ ਹੁਣ ਫਿਲਹਾਲ ਥੋੜੀ ਦੇਰ ਦੇ ਲਈ ਇਹਨਾਂ ਨੂੰ ਨੌਕਰੀ ਤੋਂ ਬਾਹਰ ਨਹੀਂ ਕੀਤਾ ਜਾਏਗਾ। ਇਸ ਤਰ੍ਹਾਂ ਦੀ ਜਾਣਕਾਰੀ ਅਸੈਂਸ਼ੀਅਲ ਐਨਰਜੀ ਨੇ ਅੱਜ ਮੰਗਲਵਾਰ ਦੀ ਸਵੇਰ ਦਿੱਤੀ ਜਦੋਂ ਉਸ ਵਕਤ ਬਿਜਲੀ ਮੰਤਰੀ ਦੇ ਨਾਲ ਇਹਨਾਂ ਦੀ ਮੁਲਾਕਾਤ ਹੋਈ। ਸਟੇਟ ਓਨਡ ਇੱਕ ਐਂਟੀਟੀ ਹੈ ਇਹ, ਜਿਸ ਦੇ ਵਿੱਚ ਸੂਬਾ ਸਰਕਾਰ ਦਾ ਵੀ ਦਖਲ ਅੰਦਾਜ਼ੀ ਹੈ। ਇੱਕ ਰੈਗੂਲੇਟਰ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਡਿਪਟੀ ਪ੍ਰੀਮੀਅਰ ਤੇ ਨਿਊ ਸਾਊਥ ਵੇਲਜ਼ ਦੇ ਨੈਸ਼ਨਲ ਨੇਤਾ ਜੌਨ ਬਰੀਲਾਰੋ ਨੇ ਕਿਹਾ ਕਿ ਅਸੈਂਸ਼ੀਅਲ ਐਨਰਜੀ ਖੇਤਰੀ ਇਲਾਕੇ ਦੇ ਵਿੱਚ ਬਹੁਤ ਵੱਡੀ ਕੰਪਨੀ ਹੈ, ਨੌਕਰੀਆਂ ਦੇ ਉੱਤੇ ਜੇਕਰ ਇਸ ਤਰ੍ਹਾਂ ਕੁਹਾੜਾ ਵੱਜਦਾ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਦਿਹਾਤੀ ਇਲਾਕਿਆਂ ਦੇ ਲੋਕਾਂ ਦੇ ਜੀਵਿਕਾ ਦੇ ਉੱਤੇ ਬਹੁਤ ਵੱਡਾ ਫਰਕ ਪਏਗਾ। ਫਿਲਹਾਲ ਸੂਬਾ ਸਰਕਾਰ ਵੱਲੋਂ ਜਿੰਨੀ ਮਾਲੀ ਮਦਦ ਹੋ ਸਕਦੀ ਹੈ ਅਸੈਂਸ਼ੀਅਲ ਐਨਰਜੀ ਨੂੰ ਬਚਾਏ ਜਾਣ ਦੇ ਲਈ ਕੀਤੀ ਜਾਏਗੀ। ਵੈਸੇ ਰੀਜਨਲ ਨਿਊ ਸਾਊਥ ਵੇਲਜ਼ ਦੇ ਵਿੱਚ ਅਸੈਂਸ਼ੀਅਲ ਐਨਰਜੀ ਵਰਗੀਆਂ ਕੁਝ ਹੋਰ ਕੰਪਨੀਆਂ ਨੂੰ ਇੱਥੇ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਇਲੈਕਟ੍ਰੀਕਲ ਟ੍ਰੇਡ ਯੂਨੀਅਨ ਦੇ ਤਰਫ ਤੋਂ ਵੀ ਲਗਾਤਾਰ ਦਬਾਅ ਪਾਇਆ ਜਾ ਰਿਹਾ ਸੀ। ETU ਦੇ ਸਕੱਤਰ ਨੇ ਇਸ ਫੈਸਲੇ ਦਾ ਫਿਲਹਾਲ ਸਵਾਗਤ ਕੀਤਾ, ਪਰ ਉਹਨਾਂ ਕਿਹਾ ਕਿ ਕੋਈ ਪੱਕਾ ਜਵਾਬ ਨਹੀਂ ਹੈ। 182 ਨੌਕਰੀਆਂ ਜਿਨ੍ਹਾਂ ਨੂੰ ਇਕਦਮ ਨੌਕਰੀ ਤੋਂ ਬਾਹਰ ਕੀਤੇ ਜਾਣ ਦਾ ਐਲਾਨ ਕਰ ਦਿੱਤਾ ਸੀ ਅਸੈਂਸ਼ੀਅਲ ਐਨਰਜੀ ਵੱਲੋਂ, ਹੁਣ ਇਹ ਗੱਲ ਸਪਸ਼ਟ ਕੀਤੀ ਜਾਣੀ ਚਾਹੀਦੀ ਹੈ ਕਿ ਆਖਿਰਕਾਰ ਇਹ ਨੌਕਰੀਆਂ ਕਦੋਂ ਤੱਕ ਬਚਾਈਆਂ ਜਾਣਗੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਅਸੈਂਸ਼ੀਅਲ ਐਨਰਜੀ ਨੂੰ ਸਾਲ 2024 ਤੱਕ 500 ਦੇ ਕਰੀਬ ਕੁਝ ਹੋਰ ਨੌਕਰੀਆਂ ਵੀ ਜਨਰੇਟ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਜੀ। ਆਖਰੀ ਖਬਰ ਦੀ ਗੱਲ ਕਰ ਲਈਏ ਜੀ ਤਾਂ ਸਿਡਨੀ ਦੇ ਵਿੱਚ ਇੱਕ ਹਸਪਤਾਲ ਦੇ ਅੰਦਰ ਮਰੀਜ਼ ਨੂੰ ਮਿਲਣਗੀ ਪੁਲਿਸ ਤੇ ਉਸ ਤੋਂ ਬਾਅਦ ਮਰੀਜ਼ ਦੀ ਹੋ ਜਾਂਦੀ ਹੈ ਮੌਤ। ਹੁਣ ਇਹ ਅਚਾਨਕ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਦੱਸਦੀ ਹੈ ਕਿ ਇਸ ਮਰੀਜ਼ ਨੂੰ ਪੁਲਿਸ ਗਾਰਡ ਸਕਿਉਰਿਟੀ ਗਾਰਡ ਦੀ ਨਿਗਰਾਨੀ ਦੇ ਤਹਿਤ ਇਸ ਹਸਪਤਾਲ ਦੇ ਵਿੱਚ ਰੱਖਿਆ ਗਿਆ ਸੀ, ਪ੍ਰਿੰਸ ਵੇਲਜ਼ ਰੈਂਡਵਿਕ ਹਸਪਤਾਲ ਚ। ਸ਼ਾਮ 6:30 ਸੋਮਵਾਰ ਦੇ ਦਿਨ ਇਸ ਤਰ੍ਹਾਂ ਦੀ ਇੱਕ ਘਟਨਾ ਵਾਪਰਦੀ ਹੈ ਜਦੋਂ ਇਹ ਮਰੀਜ਼ ਆਪੇ ਤੋਂ ਬਾਹਰ ਹੋ ਜਾਂਦਾ ਹੈ। 33 ਸਾਲਾ ਇਸ ਮਰੀਜ਼ ਨੂੰ ਬੰਨਣ ਦੇ ਲਈ ਉਸ ਵਕਤ ਪੈਰਾਮੈਡਿਕ ਦਾ ਸਟਾਫ ਅਤੇ ਕੁਝ ਹੋਰ ਮੈਡੀਕਲ ਸਟਾਫ ਮੌਕੇ ਤੇ ਆਉਂਦੇ ਨੇ। ਇਸ ਨੂੰ ਇੱਕ ਕੁਰਸੀ ਦੇ ਨਾਲ ਬੰਨਿਆ ਜਾਂਦਾ ਹੈ। ਉਸ ਤੋਂ 20 ਮਿੰਟ ਬਾਅਦ ਜਦੋਂ ਪੁਲਿਸ ਇੱਥੇ ਆਉਂਦੀ ਹੈ ਉਸ ਦੌਰਾਨ ਪੁਲਿਸ ਦੀ ਕਾਰਵਾਈ ਦੌਰਾਨ ਇਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਇਹ ਵੀ ਮੰਨਿਆ ਜਾ ਰਿਹਾ ਕਿ ਇਸ ਮਾਮਲੇ 'ਚ ਇੱਕ ਵੱਖਰੀ ਕੋਰਨਰ ਰਿਪੋਰਟ ਪੁਲਿਸ ਨੂੰ ਦਰਜ ਕਰਨੀ ਪਏਗੀ ਤੇ ਇਹ ਦੱਸਣਾ ਪਏਗਾ ਕਿ ਸ਼ਾਮ 6:30 ਤੋਂ ਲੈ ਕੇ 7:20 ਤੱਕ ਆਖਿਰਕਾਰ ਘਟਨਾਵਾਂ ਕਿਸ ਤਰ੍ਹਾਂ ਵਾਪਰੀਆਂ ਸਨ। ਫਿਲਹਾਲ ਹੈਲਥ ਸਰਵਿਸਿਜ਼ ਯੂਨੀਅਨ NSW ਦੇ ਸਕੱਤਰ ਗੈਰਟ ਹੇਜ਼ ਨੇ ਕਿਹਾ ਕਿ ਇਸ ਦੌਰਾਨ ਜਿਹੜੇ ਸਕਿਉਰਿਟੀ ਅਫਸਰ ਸਨ ਹਸਪਤਾਲ ਦੇ, ਉਹਨਾਂ ਨੇ ਉਸਦੀ ਲੱਤਾਂ ਨੂੰ ਬੁਰੀ ਤਰ੍ਹਾਂ ਨਾਲ ਬੰਨ ਦਿੱਤਾ ਸੀ। ਇਹ ਮਰੀਜ਼ ਜਿਹੜਾ ਇਸ ਨੇ ਉਸ ਵਕਤ ਉਸ ਹਸਪਤਾਲ ਦੇ ਕਰਮੀਆਂ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੌਰਾਨ ਉਹਨਾਂ ਨੇ ਇਸ ਨੂੰ ਕੁਰਸੀ ਦੇ ਨਾਲ ਬੰਨ ਕੇ ਬਿਠਾ ਦਿੱਤਾ ਜੀ। ਜੀ ਗੁਰਜੋਤ ਜੀ ਬਹੁਤ ਬਹੁਤ ਸ਼ੁਕਰੀਆ ਗੌਤਮ ਇਹ ਸਾਰੀ ਜਾਣਕਾਰੀ ਸਾਡੇ ਤੱਕ ਪਹੁੰਚਦੀ ਕਰਨ ਦੇ ਲਈ। ਹਾਂਜੀ ਧੰਨਵਾਦ। ਸੋ ਦੋਸਤੋ ਇਹ ਸਨ ਗੌਤਮ ਕਪਿਲ ਸਾਡੇ ਨਾਲ ਤੇ ਵੇਲਾ ਆ ਗਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ। ਵੈਸੇ ਇਜਾਜ਼ਤ ਲੈਣ ਤੋਂ ਪਹਿਲਾਂ ਆਓ ਜ਼ਰਾ ਇੱਕ ਵਾਰੀ ਫਾਈਨਾਂਸ ਦੀਆਂ ਖਬਰਾਂ ਦੇ ਉੱਤੇ ਝਾਤ ਮਾਰ ਲੈਂਦੇ ਹਾਂ ਇਸ ਵਕਤ ਸ਼ੇਅਰ ਬਾਜ਼ਾਰ ਦੇ ਜਿਹੜੇ ਕੀ ਹਾਲਾਤ ਨੇ। ਸੋ ਜੇ ਆਪਾਂ ਸ਼ੇਅਰ ਬਾਜ਼ਾਰ ਦੀ ਗੱਲ ਕਰੀਏ ਤਾਂ ਆ ਰਹੀ ਜੋ ਮੇਰੇ ਕੋਲ ਅਪਡੇਟ ਆ, ਆਸਟ੍ਰੇਲੀਆਈ ਸ਼ੇਅਰ ਬਾਜ਼ਾਰ ਵਾਧੇ ਦੇ ਵਿੱਚ ਲਗਭਗ 1.2% ਦਾ ਵਾਧਾ S&P ASX 200 ਦੇ ਵਿੱਚ ਦਰਜ ਕੀਤਾ ਗਿਆ। ਆਲ ਓਡਸ ਦੇ ਵਿੱਚ ਵੀ ਲਗਭਗ ਇੰਨਾ ਹੀ ਵਾਧਾ ਵੇਖਣ ਨੂੰ ਮਿਲਿਆ। ਜੇ ਅਮਰੀਕੀ ਸ਼ੇਅਰ ਬਾਜ਼ਾਰਾਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦੇ ਵਿੱਚ ਅੱਜ ਦੇ ਦਿਨ ਵਾਧਾ ਰਿਹਾ ਹੈ ਜੀ। 249.2 ਜੋਨਸ, S&P 500 34.97 ਅਤੇ ਨੈਸਡੈਕ ਦੇ ਵਿੱਚ 115.21 ਦਾ ਵਾਧਾ ਦਰਜ ਕੀਤਾ ਗਿਆ। ਸੋਨੇ ਦੀਆਂ ਕੀਮਤਾਂ ਇਸ ਵਕਤ $1497 ਦੇ ਉੱਤੇ ਨੇ। ਵੈਸੇ ਇਹਨਾਂ ਦੇ ਵਿੱਚ ਖਬਰਾਂ ਸੁਣਨ ਤੱਕ ਜਾਂ ਖਬਰਾਂ ਖਤਮ ਹੋਣ ਤੱਕ ਕੋਈ ਉਤਾਰ ਚੜਾਅ ਜ਼ਰੂਰ ਆ ਸਕਦੇ ਨੇ। ਜੇ ਇਹਦੇ ਨਾਲ ਨਾਲ ਸੋਨੇ ਤੋਂ ਇਲਾਵਾ ਜੇ ਆਪਾਂ ਕੱਚੇ ਤੇਲ ਦੀਆਂ ਕੀਮਤਾਂ ਦੀ ਗੱਲ ਕਰੀਏ ਇਹਦੇ ਵਿੱਚ ਇਸ ਵਕਤ ਉਛਾਲ ਜਿਹੜਾ ਵੇਖਣ ਨੂੰ ਮਿਲਿਆ $56.34। ਇਹ ਆਪਾਂ ਅਮਰੀਕੀ ਡਾਲਰਾਂ ਦੀ ਗੱਲ ਕਰ ਰਹੇ ਹਾਂ। ਅੱਜ ਦੇ ਦਿਨ ਵੈਸਟਰਨ ਯੂਨੀਅਨ ਦੇ ਹਵਾਲੇ ਦੇ ਨਾਲ ਤੁਹਾਡੇ ਲਈ ਜਿਹੜਾ ਰੇਟ ਤੁਹਾਨੂੰ ਦੱਸ ਰਿਹਾ ਸੀ 48 ਰੁਪਈਏ ਔਰ ਇਸ ਵਕਤ 65 ਪੈਸੇ ਦੀ ਜਿਹੜੀ ਆ ਖਰੀਦਦਾਰੀ ਹੁੰਦੀ ਨਜ਼ਰ ਆ ਰਹੀ ਆ। ਭਾਰਤੀ ਰੁਪਈਏ ਦੇ ਮੁਕਾਬਲੇ 1 ਆਸਟ੍ਰੇਲੀਆਈ ਡਾਲਰ 48.65 ਰੁਪਈਏ ਵੈਸਟਰਨ ਯੂਨੀਅਨ ਦੇ ਰਾਹੀਂ ਤੁਸੀਂ ਇਹ ਪੈਸੇ ਭੇਜ ਸਕਦੇ ਹੋ। ਤੁਹਾਡੇ ਆਪਣੇ ਪੈਸੇ ਤੁਹਾਡੇ ਆਪਣਿਆਂ ਤੱਕ ਬਹੁਤ ਹੀ ਘੱਟ ਕੀਮਤਾਂ ਦੇ ਨਾਲ ਪਹੁੰਚਾਉਂਦੇ ਨੇ। ਇੱਕ ਹੀ ਨਾਮ ਰੱਖੋ ਯਾਦ, ਵੈਸਟਰਨ ਯੂਨੀਅਨ। ਲੈਂਦੀਆਂ ਜੀ ਇਜਾਜ਼ਤ, ਜੁੜੇ ਰਹੋ ਅਤੇ ਸੁਣਦੇ ਰਹੋ ਰੇਡੀਓ ਹਾਂਜੀ 1674 AM। ਧੰਨਵਾਦ ਇੱਕ ਵਾਰੀ ਫਿਰ ਸਾਡਾ ਸਾਥ ਦੇਣ ਦੇ ਲਈ।